असी मौजूद हाँ इस समय मोहाली जिले के मुलापुर तो सहौड़ा जाने वाली सड़क जिस जो कि सैंपन पुल लग्या होया सी पलहेड़ी और रुड़की के बचकार सड़क के उत्ते तुसी हुण देख सकते हो पहला कि जिहड़े पाइप ने इन्ने घट डाए दे पाए हुए ने कि पानी दे नाल जो पिछों जंगलात विभाग की थां होण कारण दरख्त लगे हुए ने हड़ के आ के कब इत्थे फस जांदे ने पाइपां दे विच अगे कबाड़ लग जांदा पाइप बंद हो गए जदों तां तुसी देख सकदे हो कि पूरे दे पूरे सैंपल पुल नूं हड़ा के लै गया पानी। इस दे नाल ही तुसी देख सकदे हो किन्ना वड्डा नुकसान होया बिल्कुल संपर्क टुट चुका अजे तक भी किसी ने इसकी सार नहीं ली। दूजे पासे गौरतलब यह भी है दिखाने योग कि हुण पानी बिल्कुल भी किधरों नदी के विच नहीं आ रहा पर जिहड़ा यह पानी चल रहा किस फैक्ट्रियां दा आ रहा है। समाज सेवी नौजवान सतेंद्र सिंह भजौली वो इत्थे हाजिर ने समय समय जिहे मुद्दे चुकते रहिंदे ने इन्हां ने साढ़े ध्यान में लिया। सतेंद्र जी देख रहे हैं कारण कित्थे घाट रही है जो पानी अगे लंघता सी इस बार टुट के एड्डा वड्डा नुकसान किया है। पहला तो मैं खालसा टीवी चैनल की टीम का धन्यवाद करदा जिन्हां ने साडे इक सद्दे ते इस मुद्दे नूं सरकार तक पहुँचाउण दा उपराला कीता। रविंदर जी इह पहला पानी जदों बरसात दा पहला पानी आया पहले पानी नाले इह पुल हड़ गया। अच्छा पानी दी स्पीड इन्नी सी आपां नूं सारिआं नूं पता ओह देखो बन्न नूं खोरा कित्थे तक लग्गिआ सारा पानी दी स्पीड इन्नी सी इह पाइप सारे ब्लॉक हो चुके हैं कोई भी नहरी विभाग दा कोई भी कर्मचारी इत्थे नहीं आया किसे ने सफाई दा प्रबंध नहीं देखिआ दरख्त जिन्ने भी टुटे हुए सी सारे इन्हां पाइपां दे मूहरे लग गए आके। बिल्कुल सतेंद्र जी असीं तुहाडी गल रोकदे हुए देख रहे हां पहला कारण तां मैनूं इत्थे इह लग्गिआ जिहड़े पाइप आए गए ने इह जो इन्हां दा साइज़ है बहुत घट है पानी दे हिसाब नाल जिवें इत्थे पानी आउंदा। दूजी इह सफाई दी गल जिवें तुसीं कीती है अगर अगे सफाई हुंदी रहे तां वी पानी निकलदा रहिंदा इस दे नाल अगे उह दरख्त फस गए ने होर कबाड़ फस गया है इस दे विच बंद हो गया। हुण वी तुसीं उह सामने देख सकदे हो जंगलात विभाग ने ना तां अजे डिगे हुए दरख्त चुके कदे भी मीह दुबारे जदों पानी भर के आ सकदा उस तरह अड़का पत्थर हड़ के लग चुकिआ है अगे ते आ देखो कित्थे तों कित्थे कंधां चुके सुट दित्तियां ने पानी ने ते होर तुहानूं की लग रहा है कि गंदे पानी वाला इत्थे जिहड़ा मसला लग रहा है यह की है। पहला तो मैं थोनू दसदा भी जिहड़ा इह पुल बनाया गया लोक निर्माण विभाग वालों ये पुले सही नहीं तुसी मैनूं दस दो एक बरसाती नदी होवे जिहदे विच सारा चंडीगढ़ का पानी शिवालिक दीआं पहाड़ियां का सारा पानी इत्थों लंघना होवे सौड़ां तो लेके मुलापुर तक पी जी जाण लई ये 20-25 पिंडां दा रस्ता होवे अज तक इहदी किसे ने गौर ही नहीं करी ये पुल पाइपां नाल बरसात का पानी कित्थों लंघ जूगा। तुसीं मैनूं एक गल दसो तुसीं कराली उत्थे प्रभासरा दी थोड़ी सारी टीम ने उत्थे बिल्डरां ने रास्ता बदलिया होया सी पाइप पाए हुए सी पाइपां च नूं पानी लंघिया नहीं ओह कलोनी हड़ा ले गया सारी लोकां दे घर टह गए। इह वी गल सानूं सामने दिस रही है जिन्नी तुसीं दसी है कि हिमाचल दा पानी इलाके दे पूरी नदी दा पानी चंडीगढ़ दा पानी फिर इह तां 100 फुट दे लगभग छोटा जिहा ही होवेगा पुल लगाया इह पुल इत्थे बड़ा हाई लैवल ब्रिज लगना चाहीदा सी इह पिछलियां सरकारां दे कंडे बीजे वे लोकां नूं हुण चुगणे पै रहे हैं इह। बाकी रही गल पानी दी ਇਹ ਇੱਕ ਬਰਸਾਤੀ ਨਾਲ ਆਏ ਬਰਸਾਤੀ ਨਦੀ ਹੈ ਇਹਦੇ 'ਚ ਬਰਸਾਤੀ ਪਾਣੀ ਆਉਣਾ ਚਾਹੀਦਾ ਪਰ ਤੁਸੀਂ ਦੇਖ ਲਓ ਚੰਡੀਗੜ੍ਹ ਦੀਆਂ ਫੈਕਟਰੀਆਂ ਦਾ ਗੰਦਾ ਪਾਣੀ ਸਾਡੇ ਇਲਾਕੇ ਨੂੰ ਇੱਥੇ ਕੈਂਸਰ ਵੰਡਿਆ ਜਾ ਰਿਹਾ ਕਿਸੇ ਵੀ ਪ੍ਰਸ਼ਾਸਨਿਕ ਅਧਿਕਾਰੀ ਨੇ ਕਿਸੇ ਵੀ ਸਰਕਾਰ ਦੇ ਨੁਮਾਇੰਦੇ ਨੇ ਮੈਂ ਇਹ ਨਹੀਂ ਕਹਿੰਦਾ ਮੈਂ ਸਰਕਾਰ ਨੂੰ ਨਹੀਂ ਨਿੰਦਦਾ ਪਿਛਲੀਆਂ ਸਰਕਾਰਾਂ ਨੇ ਸਾਰੀ ਅਸੀਂ ਵੀ ਇਹਦਾ ਹਿੱਸਾ ਰਹੇ ਹਾਂ ਪਹਿਲਾਂ ਮੈਂ ਵੀ ਇਸ ਚੀਜ਼ ਦੀ ਮੈਂ ਇਹਨੂੰ ਕੰਡੈਮ ਨਹੀਂ ਕਰਦਾ ਮੈਂ ਇਹਦੀ ਜ਼ਿੰਮੇਵਾਰੀ ਲੈਂਦਾ ਵੀ ਸਮੇਂ ਸਮੇਂ 'ਤੇ ਕਿਸੇ ਨੇ ਇਹਦੇ ਖਿਲਾਫ਼ ਆਵਾਜ਼ ਹੀ ਨਹੀਂ ਬੁਲੰਦ ਕਰੀ ਇਹ ਪਾਣੀ ਸਾਨੂੰ ਕੈਂਸਰ ਵੀ ਲੋਕਾਂ ਨੂੰ ਬੋਲਣਾ ਚਾਹੀਦਾ ਜਿਵੇਂ ਤੁਸੀਂ ਦੱਸਿਆ ਤਾਂ ਬਠਿੰਡੇ ਵਾਲਾ ਹਾਲ ਇੱਥੇ ਹੋ ਜਾਏਗਾ ਕੈਂਸਰ ਦਾ ਆ ਪਿੱਛੇ ਕਾਲਾ ਪਾਣੀ ਖੜਾ ਹੁਣ ਆਪਾਂ ਇੱਥੇ ਖੜੇ ਹਾਂ ਕਿੰਨੀ ਬਦਬੋ ਮਾਰ ਰਹੀ ਹੈ ਖੜਿਆ ਨਹੀਂ ਜਾ ਰਿਹਾ ਅਤੇ ਕੈਮੀਕਲ ਵਾਲਾ ਪਾਣੀ ਹੈ ਅਤੇ ਕਿੰਨੇ ਜਿਹੜੇ ਜ਼ਹਿਰੀਲੇ ਜੀਵ ਜੰਤੂ ਇਹਦੇ ਵਿੱਚ ਪੈਦਾ ਹੋ ਰਹੇ ਨੇ ਕਿੰਨੀਆਂ ਬਿਮਾਰੀਆਂ ਨੂੰ ਸੱਦਾ ਦੇ ਰਿਹਾ। ਇਸ ਗੱਲ ਵਿੱਚ ਕੋਈ ਦੋ ਰਾਏ ਨਹੀਂ ਹੈਗੀ ਸਾਡੇ ਏਰੀਏ ਦੇ ਵਿੱਚ ਕੈਂਸਰ ਵਰਗੀ ਭਿਆਨਕ ਬਿਮਾਰੀ ਦਾ ਨੌ ਨਿਸ਼ਾਨ ਨਹੀਂ ਸੀ ਪਰ ਹੁਣ ਸਾਡੇ ਏਰੀਏ ਦੇ ਵੀ 20-25% ਲੋਕ ਇਸ ਬਿਮਾਰੀ ਦਾ ਸ਼ਿਕਾਰ ਹੋ ਗਏ ਨੇ ਇਸ ਕਰਕੇ ਕਿ ਪਾਣੀ ਚੰਡੀਗੜ੍ਹ ਦਾ ਸਾਰਾ ਪਾਣੀ ਸਾਨੂੰ ਥੋਪਿਆ ਜਾ ਰਿਹਾ ਪੰਜਾਬ ਦੀ ਸਰਕਾਰ ਇਹ ਤੋਂ ਪਹਿਲੀ ਸਰਕਾਰ ਮੋਹਾਲੀ ਪ੍ਰਸ਼ਾਸਨ ਇਸ ਵੱਲ ਧਿਆਨ ਕਿਉਂ ਨਹੀਂ ਦੇ ਰਿਹਾ ਜਦੋਂ ਚੰਡੀਗੜ੍ਹ ਪ੍ਰਸ਼ਾਸਨ ਕੂੜਾ ਗੇਰਦਾ ਹੈ ਨਦੀ ਦੇ ਵਿੱਚ ਉਦੋਂ ਤਾਂ ਪ੍ਰਸ਼ਾਸਨ ਨੂੰ ਦਿਖ ਗਿਆ ਵੀ ਚੰਡੀਗੜ੍ਹ ਪ੍ਰਸ਼ਾਸਨ ਕੂੜਾ ਗੇਰਦਾ ਨਦੀ ਦੇ ਵਿੱਚ ਜਿਹੜਾ ਇਹ ਗੰਦਾ ਪਾਣੀ ਕਾਲਾ ਪਾਣੀ ਸਾਡੇ ਇਹਨਾਂ ਪਿੰਡਾਂ ਨੂੰ ਜ਼ਹਿਰ ਵੰਡਿਆ ਜਾ ਰਿਹਾ ਇਹਦਾ ਜ਼ਿੰਮੇਵਾਰ ਕੌਣ ਹੈ ਬਈ ਸਰਕਾਰਾਂ ਇਹਦੇ ਵੱਲ ਧਿਆਨ ਕਿਉਂ ਨਹੀਂ ਦੇ ਰਹੀਆਂ।
ਜਿਹੜਾ ਇਹ ਗੰਦਾ ਪਾਣੀ ਖੜਾ ਤੁਸੀਂ ਦੇਖ ਰਹੇ ਹੋ ਇਹ ਧਰਤੀ ਦੇ ਵਿੱਚ ਜਿਵੇਂ ਹੁਣ ਨਦੀ ਹੈ ਤੁਹਾਡੀ ਡੂੰਘੀ ਰਸਦਾ ਹਾਂਜੀ ਹਾਂਜੀ ਜੇ ਮੈਂ ਇੱਥੇ ਨੇੜੇ ਬੋਰ ਕਰਾਉਨੇ ਆ ਉਹਦੇ ਵਿੱਚ ਆਟੋਮੈਟਿਕ ਉਹਦੇ ਅੰਸ ਆਉਣਗੇ ਹਾਂਜੀ ਹਾਂਜੀ ਫਿਰ ਇਹ ਤਾਂ ਪੂਰੀਆਂ ਬਿਮਾਰੀਆਂ ਫੈਲਣਗੀਆਂ ਇਲਾਕੇ ਵਿੱਚ ਹਾਂਜੀ ਹਾਂਜੀ ਬਿਮਾਰੀਆਂ ਤਾਂ ਜ਼ਰੂਰ ਫੈਲੂਗੇ ਜੀ ਬੱਚਿਆਂ ਨੂੰ ਭਾਰੀ ਨੁਕਸਾਨ ਹੋਊਗਾ ਛੋਟੇ ਬੱਚਿਆਂ ਨੂੰ ਇੱਥੇ ਬਿਲਕੁਲ ਨੇੜੇ ਆ ਹਾਂਜੀ ਹਾਂਜੀ ਨੇੜੇ ਜੇ ਨਜ਼ਦੀਕ ਹੈ ਜੀ ਇੱਥੇ ਤਾਂ ਤੁਹਾਨੂੰ ਬੈਠਣਾ ਵੀ ਬੜਾ ਮੁਸ਼ਕਲ ਹੈ ਘਰ ਵਿੱਚ ਦੋਨੇ ਟਾਈਮ ਬਦਬੂ ਆਉਂਦੀ ਰਹਿੰਦੀ ਬਹੁਤ ਬਦਬੂ ਆਉਂਦੀ ਬਹੁਤ ਜ਼ਿਆਦਾ ਆਉਂਦੀ ਹੈ ਜੀ ਹੱਦ ਤੋਂ ਜ਼ਿਆਦਾ ਬਦਬੂ ਆਉਂਦੀ ਹੈ ਕਿਹਾ ਕਿਸੇ ਨੂੰ ਚੋਣਾਂ ਵਾਲੇ ਹਰ ਸਾਲ ਆਪਾਂ 5 ਸਾਲ ਬਾਅਦ ਵੋਟ ਆਉਂਦੇ ਆ ਜੀ ਕਹੀ ਜਾਂਦੇ ਹਾਂ ਜੀ ਕਰੂੰਗੇ ਹੱਲ ਕੋਈ ਕਰੂੰਗੇ ਹੱਲ ਕਿਸੇ ਨੇ ਨਹੀਂ ਕਰਿਆ ਜੀ ਹੁਣ ਤੱਕ ਪਿੰਡ ਪੱਧਰ ਤੇ ਪੰਚਾਇਤ ਦੀਆਂ ਵੀ ਚੋਣਾਂ ਆਉਣੀਆਂ ਹੈ ਹੁਣ ਇਹ ਮਸਲੇ ਤਾਂ ਪਹਿਲ ਗੰਭੀਰਤਾ ਦੇ ਆਧਾਰ ਤੇ ਉੱਠਣੇ ਚਾਹੀਦੇ ਆ ਹਾਂਜੀ ਹਾਂਜੀ ਇਹ ਵੀ ਜ਼ਰੂਰ ਪੰਚਾਇਤ ਵਾਲਿਆਂ ਨੂੰ ਵੀ ਜ਼ਰੂਰ ਕਿਹਾ ਵੀ ਆਪ ਕਰੋ ਜੀ ਇਹਦਾ ਹੱਲ ਕਰਵਾਓ ਜਲਦੀ ਤੋਂ ਜਲਦੀ ਪਰ ਉਹ ਵੀ ਕਹਿ ਰਹੇ ਹਾਂਜੀ ਕਰਵਾਉਂਗੇ ਕਰਵਾਉਂਗੇ ਸਤਿੰਦਰ ਸਿੰਘ ਜੀ ਕੀ ਪ੍ਰਸ਼ਾਸਨ ਨੂੰ ਸਰਕਾਰ ਨੂੰ ਕਹਿਣਾ ਚਾਹੋਗੇ ਅਗਰ ਨਹੀਂ ਸੁਣਦੀ ਤਾਂ ਅਗਲਾ ਫਿਰ ਕੀ ਕਦਮ ਹੋਵੇਗਾ ਮੇਰੀ ਲੋਕ ਨਿਰਮਾਣ ਮੰਤਰੀ ਹਰਭਜਨ ETO ਜੀ ਨੂੰ ਸਾਡੇ ਲੋਕਲ ਨੁਮਾਇੰਦੇ MLA ਸਾਹਿਬਾਂ ਮੰਤਰੀ ਸਾਹਿਬਾਂ ਨੂੰ ਬੇਨਤੀ ਹੈ DC ਸਾਹਿਬ ਨੂੰ ਮੈਂ ਬੇਨਤੀ ਕਰਦਾ ਕਿ ਇਸ ਪੁਲ ਨੂੰ ਜਲਦੀ ਤੋਂ ਜਲਦੀ ਬਣਵਾਇਆ ਜਾਵੇ ਇੱਕ ਤਾਂ ਹੁੰਦਾ ਵੀ ਇੱਥੇ ਓਪੋਜੀਸ਼ਨ ਦਾ MLA ਹੈ ਇੱਥੇ ਸਰਕਾਰ ਦਾ MLA ਉੱਪਰੋਂ ਮੰਤਰੀ ਹੈ ਮੇਰੀ ਬੇਨਤੀ ਹੈ ਕਿ ਮੰਤਰੀਆਂ ਤੋਂ ਤਾਂ ਕੋਈ ਚੀਜ਼ ਲੁਕੀ ਛਿਪੀ ਨਹੀਂ ਆਪਣਾ ਫੰਡ ਹੈ ਕੋਲ ਸਭ ਕੁਛ ਹੈ ਮੈਂ ਨਿੰਦਦਾ ਨਹੀਂ ਕਿਸੇ ਨੂੰ ਪਿਛਲਿਆਂ ਨੇ ਜੋ ਗੰਦ ਪਾਇਆ ਪਾਇਆ ਲੋਕਾਂ ਨੇ ਤੁਹਾਨੂੰ ਬਦਲਾਅ ਦੇ ਤੌਰ 'ਤੇ ਇੱਥੇ ਚੁਣਿਆ ਤਾਂ 1.5 ਸਾਲ ਹੋ ਗਿਆ 1.5 ਸਾਲ ਦੇ ਵਿੱਚ ਲੋਕਲ ਡਿਵੈਲਪਮੈਂਟ ਦੇ ਕੰਮ ਤਾਂ ਚਲੋ ਚੱਲਦੇ ਹੀ ਚੱਲਦੇ ਆ ਅਗਰ ਨੁਕਸਾਨ ਹੋ ਗਿਆ ਹੁਣ ਤੁਸੀਂ ਚਾਹੁੰਦੇ ਸੈਫਨ ਦੇ ਥਾਂ ਤੇ ਪੁਲ ਲੱਗਣਾ ਚਾਹੀਦਾ ਪੁਲ ਜੀ ਪੁਲ ਇੱਥੇ ਪੁਲ ਪਿਛਲੀ ਸਰਕਾਰ ਨੂੰ ਵੀ ਪੁਲ ਲਾਉਣਾ ਚਾਹੀਦਾ ਸੀ ਜਦੋਂ ਇਹ ਪੁਲ ਬਣਿਆ ਪਰ ਮੈਂ ਹੁਣ ਬੇਨਤੀ ਕਰਦਾ ਇੱਥੇ ਪੁਲ ਬਿਨਾਂ ਕੰਮ ਨਹੀਂ ਚੱਲਣਾ ਇੱਥੇ ਪੁਲ ਲਾਉਣਾ ਚਾਹੀਦਾ ਹੈ ਐਟਲੀਸਟ ਇੱਕ ਇੱਥੇ ਜਿੰਨਾ ਚਿਰ ਇਹ ਪੁਲ ਨਹੀਂ ਬਣਦਾ ਇੱਥੇ ਫੁੱਟ ਬ੍ਰਿਜ ਦਾ ਇੰਤਜ਼ਾਮ ਤਾਂ ਕਰਿਆ ਜਾਵੇ ਨਾ ਇੱਥੇ ਇੱਕ ਫੁੱਟ ਬ੍ਰਿਜ ਲੱਗ ਜਾਵੇ ਆਰਜੀ ਤੌਰ ਤੇ ਰਸਤਾ ਬੜਾ ਘੁੰਮ ਕੇ ਜਾਣਾ ਪੈਂਦਾ ਹੁਣ ਲੋਕਾਂ ਨੂੰ ਤਿਊੜ ਤੋਂ ਸਿਆਮੀਪੁਰ ਹੋ ਕੇ ਜਾਣਾ ਪੈਂਦਾ ਤੁਸੀਂ ਸਿਆਮੀਪੁਰ ਵਾਲਾ ਪੁਲੇ ਦੇਖ ਲਓ ਉੱਥੇ ਪੁਲ ਲੱਗਿਆ ਹੋਇਆ ਪੁਲ ਉਹ ਇੰਨਾ ਛੋਟਾ ਲਾਇਆ ਵੀ ਇਹ ਪਾਣੀ ਨੇ ਕਿੱਥੇ ਤੱਕ ਮਾਰ ਕਰੀ ਹੈ ਪੁਲ ਦੇ ਸਾਈਡਾਂ ਤੋਂ ਮਿੱਟੀ ਹਟਾ ਕੇ ਲੈ ਗਿਆ ਪਾਣੀ ਆ ਤੁਸੀਂ ਦੇਖ ਸਕਦੇ ਹੋ ਹੋਰ ਰਾਹਗੀਰਾਂ ਦਾ ਤਾਂ ਲੰਘਣਾ ਬੜਾ ਮੁਸ਼ਕਲ ਹੈ ਇੱਕ ਸਾਈਕਲ ਵਾਲਾ ਪ੍ਰਵਾਸੀ ਮਜ਼ਦੂਰ ਇੱਥੋਂ ਜਾ ਰਿਹਾ ਹੈ ਜੋ ਕਿ ਕੰਢੇ 'ਤੇ ਲੰਘਣ ਲਈ ਕੰਧੇ 'ਤੇ ਸਾਈਕਲ ਚੁੱਕ ਕੇ ਉਸਨੂੰ ਪਾਰ ਹੋਣਾ ਪੈ ਰਿਹਾ ਹੈ ਇਹ ਹਾਲਾਤ ਅੱਜ ਸਵਾਲੀਆ ਚਿੰਨ੍ਹ ਨੇ ਸਰਕਾਰਾਂ ਦੇ ਉੱਤੇ ਕਿ ਵਿਕਾਸ ਹੋਇਆ ਕਿੱਥੇ ਹੈ ਸੋ ਹੋਰ ਸਤਿੰਦਰ ਜੀ ਕੀ ਕਹਿਣਾ ਚਾਹੋਗੇ ਮੈਂ ਇਹਦੇ ਵਿੱਚ ਇੱਕ ਦੋ ਗੱਲਾਂ ਐਡ ਆਨ ਕਰ ਦਵਾਂ ਜਦੋਂ ਪਿਛਲੀ ਗਵਰਨਮੈਂਟ ਸੀ 17-22 ਵਾਲੀ ਉਸ ਟਾਈਮ ਦੇ ਵਿੱਚ ਲੋਕ ਨਿਰਮਾਣ ਵਿਭਾਗ ਨੇ 3 ਪੁਲਾਂ ਦੀ ਪ੍ਰੋਮਿਸ ਕੀਤੀ ਸੀ ਜਿਹੜੇ ਕਿ ਉੱਪਰ ਮਾਜਰੀ ਪਿੰਡਾਂ ਨੂੰ ਪੈਂਦੇ ਆ ਬਘਿੰਡੀ ਪਿੰਡ ਦੇ ਵਿੱਚ 3 ਪੁਲ ਲੱਗਣੇ ਸੀ ਉਹਨਾਂ 'ਚੋਂ 2 ਲੱਗੇ 1 ਨਹੀਂ ਲੱਗਿਆ ਉਹਨਾਂ ਲੋਕਾਂ ਨੂੰ ਵੀ PGI ਜਾਣ ਵਾਸਤੇ ਬਹੁਤ ਬੜੀ ਦਿੱਕਤ ਆਉਂਦੀ ਹੈ ਮੇਰੀ ਬੇਨਤੀ ਹੈ ਸਾਰੇ ਆਪਣੀ ਆਪਣੀ ਰਾਜਨੀਤੀ ਚਮਕਾਉਂਦੇ ਆ ਮੈਂ ਸਾਰਿਆਂ ਨੂੰ ਆਪਣੇ ਮੈਂਬਰ ਪਾਰਲੀਮੈਂਟ ਮਨੀਸ਼ ਤਿਵਾੜੀ ਜੀ ਨੂੰ ਵੀ ਬੇਨਤੀ ਕਰਦਾ ਮੈਂ ਉਹਨਾਂ ਦਾ ਵੀ ਇੱਕ ਬਿਆਨ ਲੱਗਿਆ ਸੀ ਵੀ ਇੰਨਾ ਪੈਸਾ ਇਹਨਾਂ ਪਿੰਡਾਂ ਵਾਸਤੇ ਪੁਲਾਂ ਨੂੰ ਪਾਸ ਹੋ ਗਿਆ ਮੇਰੀ ਬੇਨਤੀ ਹੈ ਸਾਂਝੇ ਤੌਰ 'ਤੇ ਕੰਢੀ ਏਰੀਏ ਦੇ ਸਾਡੇ ਪਿੰਡ ਹੈ ਇਹਨਾਂ ਨੂੰ ਬਚਾ ਲਓ ਲੋਕਾਂ ਨੂੰ ਦੁੱਖ ਦੀ ਘੜੀ ਦੇ ਵਿੱਚ PGI ਪਹੁੰਚਣਾ ਹੌਸਪੀਟਲ ਪਹੁੰਚਣਾ ਉਹਨਾਂ ਲੋਕਾਂ ਨੂੰ ਤਾਂ ਮੁੱਲਾਂ ਪਰ ਵੀ ਨਹੀਂ ਪਹੁੰਚ ਹੁੰਦਾ ਅਤੇ ਇੱਕ ਸਾਡੇ ਪਿੰਡ ਹੈ ਮਿਰਜ਼ਾਪੁਰ ਦੇ ਵਿੱਚ ਉਸ ਟਾਈਮ ਦੇ PWD ਮੰਤਰੀ ਸਾਹਿਬ ਕਹਿੰਦੇ ਵੀ ਉੱਥੇ 5.5 ਕਿਲੋਮੀਟਰ ਦੀ ਸੜਕ ਤਾਂ ਬਣੀ ਵੀ ਹੈ ਇੱਕ ਬਰਸਾਤੀ ਨਾਲੇ ਦੇ ਪੁਲ ਨਹੀਂ ਹੈ ਪੁਲ ਤੋਂ ਅੱਗੇ ਸਕੂਲ ਹੈ ਸਕੂਲ ਦੇ ਵਿੱਚ 60 ਬੱਚੇ ਪੜ੍ਹਦੇ ਹੈ ਕਹਿੰਦੇ ਪੁਲ ਅਸੀਂ ਤਾਂ ਨਹੀਂ ਲਾ ਸਕਦੇ ਉੱਥੇ ਬੱਚੇ ਹੀ 60 ਪੜ੍ਹਦੇ ਹੈ ਕਿਉਂ ਬਈ ਉਹ ਲੋਕਾਂ ਦੇ ਬੱਚੇ ਨਹੀਂ ਹੈਗੇ ਉੱਥੇ ਇੱਕ ਰੈਸਟ ਹਾਊਸ ਹੈ ਸਾਰਾ ਕੁਛ ਹੈ ਮੇਰੀ ਬੇਨਤੀ ਹੈ ਜਿੰਨੇ ਵੀ ਅਧੂਰੇ ਪੁਲ ਹੈ ਸਾਡੇ ਏਰੀਏ ਦੇ ਕੰਢੀ ਏਰੀਏ ਦੇ ਲੋਕਾਂ ਨੂੰ ਆਉਣੇ ਨੂੰ ਬਹੁਤ ਮੁਸ਼ਕਲ ਪੈਂਦੀ ਹੈ ਇਹਨਾਂ ਨੂੰ ਜਲਦ ਤੋਂ ਜਲਦ ਹੱਲ ਕੀਤਾ ਜਾਵੇ ਖਰੜ ਹਲਕੇ ਦੇ ਹੋਰ ਬੜੇ ਮੁੱਦੇ ਹੈ ਆਪਸੀ ਰਾਜਨੀਤੀ ਭੇਡਾਂ ਦੇ ਵਿੱਚ ਨਾ ਪੈ ਕੇ ਝੇਡਾਂ ਦੇ ਵਿੱਚ ਨਾ ਪੈ ਕੇ ਖਰੜ ਹਲਕੇ ਦੇ ਮੁੱਦਿਆਂ ਵੱਲ ਧਿਆਨ ਦੇ ਲਓ ਖਰੜ ਹਲਕੇ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੈ ਹੁਣ ਸਰਕਾਰ ਆਈ ਹੈ ਸਰਕਾਰ ਦਾ MLA ਬਣਿਆ ਹੈ ਉੱਪਰੋਂ ਮੰਤਰੀ ਬਣੇ ਹੈ ਤਾਂ ਮੇਰੀ ਬੇਨਤੀ ਹੈ ਖਰੜ ਲਵਾਰਸ ਰਿਹਾ ਬਹੁਤ ਟਾਈਮਾਂ ਤੋਂ ਸਰਕਾਰ ਹੋਰ ਹੁੰਦੀ ਸੀ MLA ਹੋਰ ਹੁੰਦਾ ਸੀ ਕੋਈ ਫੰਡ ਨਹੀਂ ਕੋਈ MLA ਹੋਰ ਹੈ ਹੁਣ ਤਾਂ ਸਭ ਕੁਛ ਇਹ ਕਰਦਾ ਹੈ ਜੀ ਸਾਡੀ ਤਾਂ ਬੇਨਤੀ ਆ ਦੇਖੋ ਮੈਂ ਹੱਥ ਬੰਨ ਕੇ ਬੇਨਤੀ ਕਰਦਾ ਸਰਕਾਰ ਨੂੰ ਵੀ ਨੁਮਾਇੰਦਿਆਂ ਨੂੰ ਮੈਂ ਆਮ ਆਦਮੀ ਪਾਰਟੀ ਦੇ ਨੁਮਾਇੰਦਿਆਂ ਨੂੰ ਬੇਨਤੀ ਕਰਦਾ ਸਾਡੇ ਹੀ ਭਾਈ ਹਾਂ ਸਾਡੇ ਹੀ ਬੰਦੇ ਹੈ ਵੀ ਇਹਨਾਂ ਕੰਮਾਂ ਨੂੰ ਆਪਣੇ ਮੰਤਰੀਆਂ ਤੱਕ ਆਪਣੇ ਵਿਧਾਇਕਾਂ ਤੱਕ ਇਹ ਮੁੱਦਾ ਪਹੁੰਚਾਓ ਵੀ ਸਾਡੇ ਇਲਾਕੇ ਦਾ ਹਾਲ ਬਹੁਤ ਮਾੜਾ ਪੁਲ ਮੇਰੀ ਸਰਕਾਰ ਨੂੰ ਬੇਨਤੀ ਹੈ ਲੋਕ ਟੈਕਸ ਪੇ ਕਰਦੇ ਹੈ ਸਭ ਕੁਛ ਕਰਦੇ ਹੈ ਇਸ ਪੁਲ ਨੂੰ ਬਣਾਉਣ ਦੀ ਜ਼ਿੰਮੇਵਾਰੀ ਸਰਕਾਰ ਦੀ ਹੈ ਨਾ ਕਿ ਲੋਕਾਂ ਦੀ ਪਰ ਸਾਡੇ ਇਲਾਕੇ ਦੇ ਲੋਕ ਇਸ ਕੱਲੋਂ ਵੀ ਸਮਰੱਥ ਨੇ ਕਿ ਉਹ ਸਾਡੀਆਂ ਸਮਾਜ ਸੇਵੀ ਜਥੇਬੰਦੀਆਂ ਕਿਸਾਨ ਯੂਨੀਅਨਾਂ ਸਾਰੀਆਂ ਲੋਕ ਹਿੱਤ ਮਿਸ਼ਨ ਸਾਡਾ ਬੜਾ ਅੱਗੇ ਹੋ ਕੇ ਕੰਮ ਕਰਦਾ ਬਲਾਕ ਮਾਜਰੀ ਇਹ ਪੁਲ ਤਾਂ ਗਿਣਵੇਂ ਦਿਨਾਂ ਦੀ ਕੰਮ ਹੈ ਜੇ ਲੋਕਾਂ ਨੇ ਆਪ ਬਣਾਉਣਾ ਪਰ ਲੋਕ ਆਪ ਕਿਉਂ ਬਣਾਉਣ ਲੋਕਾਂ ਸਰਕਾਰ ਨੂੰ ਟੈਕਸ ਭਰਦੇ ਹੈ ਵੋਟਾਂ ਪਾਈਆਂ ਸਾਰਾ ਕੁਛ ਕਰਿਆ ਮੇਰੀ ਸਰਕਾਰ ਨੂੰ ਬੇਨਤੀ ਹੈ ਇਹਦੇ 'ਤੇ ਐਕਸ਼ਨ ਲਓ ਜਲਦੀ ਤੋਂ ਜਲਦੀ ਜੇ ਕੋਈ ਸਰਕਾਰ ਇਹਦੇ 'ਤੇ ਨਹੀਂ ਐਕਸ਼ਨ ਲੈਂਦੀ ਤਾਂ ਸਾਰੀਆਂ ਕਿਸਾਨ ਜਥੇਬੰਦੀਆਂ ਸਮਾਜ ਸੇਵੀ ਸੰਸਥਾਵਾਂ ਲੋਕ ਹਿੱਤ ਮਿਸ਼ਨ ਅਸੀਂ ਵੱਡੇ ਤੌਰ 'ਤੇ ਘਰਾਓ ਵੀ ਕਰਾਂਗੇ
ਤੇ ਸਰਕਾਰ ਦੇ ਮਜ਼ਾਰੇ ਵੀ ਕਰਾਂਗੇ ਜੇ ਰੋਡ ਨਾ ਚਲਦੀ ਕੀਤੀ ਗਈ ਟਾਈਮ ਸਿਰ। ਸੋ ਬਿਲਕੁਲ ਵੱਡਾ ਲੋਕਾਂ ਨੂੰ ਪਰੇਸ਼ਾਨੀ ਹੈ, ਜੋ ਹੁਣ ਮੁੱਦਾ ਰੱਖਿਆ ਗਿਆ ਹੈ ਕਿ ਲੋਕਾਂ ਨੂੰ ਬਹੁਤ ਵੱਡੀ ਦਿੱਕਤ ਆ ਰਹੀ ਹੈ, ਰਾਹਗੀਰਾਂ ਨੂੰ ਇੱਧਰ ਖਰੜ ਸ਼ਹਿਰ ਜਾਣਾ ਹੈ, ਮੁੱਲਾ ਪਰ ਜਾਣਾ ਹੈ, ਨੇੜੇ ਤੇੜੇ ਦੇ ਪਿੰਡਾਂ ਦੇ ਵਿੱਚ ਜਾਣਾ ਹੈ, ਤਾਂ ਉੱਥੇ ਜਿਹੜੀ ਪੁਲ ਹੈ ਹੁਣ ਤੱਕ ਵੀ ਉਹਨੂੰ ਠੀਕ ਨਹੀਂ ਕੀਤਾ ਗਿਆ, ਕੋਈ ਆਰਜ਼ੀ ਰਾਹ ਨਹੀਂ ਬਣਾਇਆ ਗਿਆ। ਦੂਸਰਾ ਮੁੱਦਾ ਇੱਥੇ ਗੰਦੇ ਪਾਣੀ ਦਾ ਹੈ, ਜੋ ਇੱਥੇ ਕੈਮੀਕਲ ਵਾਲਾ ਪਾਣੀ ਆ ਰਿਹਾ ਹੈ। ਸੋ ਇਹਨਾਂ ਨੇ ਅਲਟੀਮੇਟਮ ਦਿੱਤਾ, ਅਗਰ ਸਰਕਾਰਾਂ ਜਲਦੀ ਨਹੀਂ ਠੀਕ ਕਰਦੀਆਂ ਤਾਂ ਇਲਾਕੇ ਦੇ ਲੋਕ ਆਪਣੇ ਤੌਰ 'ਤੇ ਕੋਈ ਸਾਂਝਾ ਪ੍ਰੋਗਰਾਮ ਉਲੀਕਣਗੇ।